बिस्मिल्लाहिर्रहमानिर्रहीम, शुरू अल्लाह के नाम से जो बड़ा मेहरबान और नहायत रहम करने वाला है। शाह मर्दा शेर जज़दा कुव्वत परवरदिगार, ला फता इल्ला अली, ला सैफ ज़ुल्फ़कार। बेलियो सजनों, अस्सलामु अलैकुम मेरे भाइयों दी, खैर वसदे रहो। अज 14 अगस्त, जश्न आज़ादी, पाकिस्तान जिंदाबाद। जश्न आज़ादी मुबारक मेरे बेलियां नू, पाकिस्तान और पूरी दुनिया च जिथे जिथे भी पाकिस्तानी वीर, सारयां नू जश्न आज़ादी मुबारक। मैं पीर साबर शाह असद गिलानी टीवी चैनल की तरफों हाजिर खिदमत हाँ, एक बहुत अच्छा प्रोग्राम लेके आया। बेलियो गल ये करनी सी कि गांडी जोड़ मज़ा आंदा अग्यों मुकाबले दा, भाई होवे वीर होवे जिहदे नाल बद्दा अपना कुत्ता गांडी करे, चस फेरी बनती है। शौक तो करना ही है, खर्चे तो करने ही है, लेकिन अगों मुकाबले च होवे ना कोई डाढ़ा वीर तो फेरी चस बनती है। लोग गल्लां करते हैं कि जी इन्हां ने इंज कर लिया, छोटा देख लिया, बड़ा देख लिया, ये तो गल्लां ही मुक गई। आल पाकिस्तान पाक आवान ग्रुप सदर मलिक आशक आवान भाई, बानी ग्रुप मियाँ साझादाराई, रईस आजम दुनियापुर, सरप्रस्त आला फरहान हाशमी, सीनियर सरप्रस्त आला चौधरी शकील ऑफ राका मेरा, चेयरमैन खान मुजम्मल खान मियो, नैब सदर राणा शाहद जोया, जनरल सेक्रेटरी चौधरी रियाज हुसैन बाजवा, सिलेक्शन कमेटी चेयरमैन मलिक नासर आवान, तहसील जंड सोना जिला अटक, सिलेक्शन कमेटी मेंबर चौधरी नासर अली संधु जट। बामुकाबला क्या बात है बेलियो, 29 दिसंबर 2024 कांटेदार मुकाबला, वर्ल्ड कप मैच, कोरिया ते गोरिया दा मैच, क्या बात है जी। आल पाकिस्तान नेशनल फोटो आर फ्रेंड ग्रुप सदर राजा अमजद जरजाना ऑफ गडारी, सरप्रस्त आला मोहतरम, क्या बात है जी, गुड पर्सनैलिटी, क्या बात है। राजा अंजम नवाज कियानी पिंड बाला तहसील गुजर खान सोना जिला रावलपिंडी, क्या बात है। बेलियो अपने बराबर दे किसे वीर ना मुकाबला उदी गल ही हो। आल पाकिस्तान टॉप 10 एक जानवर का प्रोग्राम लेके आया, मज़ा आएगा बेलियो। कुछ ग्रुप दे ऐसे बेली जिन्हां दे बड़े माण बड़े तराण होंदे ग्रुप दे, बाकी सारे अहुदेदारां नूं पाकवान ग्रुप दा माण तराण जान शान आन, क्या बात है। चौधरी शकील ऑफ राका मेरा सीनियर सरप्रस्त आला फखरे ज़िला रावलपिंडी, क्या बात है। उन्हों का जाती कुत्ता कुत्ते का नाम मस्तू, क्या बात है बेलियो, चस आ गई। आल पाकिस्तान चैंपियन मस्तू, मस्तू की उम्र इस टाइम तकरीबन 3.5 साल 3.5 साल तकरीबन
ਕਿਆ ਬਾਤ ਹੈ ਜੀ। ਅਤੇ 3.25 ਸਾਲ ਉਮਰ, ਕੱਦ 1.25, ਅਸੀਂ ਉਹਨੂੰ ਤਕਰੀਬਨ 31 ਕਹੀਦਾ ਜੀ। ਅਤੇ ਰੰਗ ਰੱਤਾ ਬਿਲਿਓ, ਮੈਂ ਇੱਕ ਪ੍ਰੋਗਰਾਮ ਬਣਾਉਣ ਲੱਗਾ ਸੀ, ਆਲ ਪਾਕਿਸਤਾਨ ਟੌਪ 10 ਪਾਕਿਸਤਾਨੀ ਬੁੱਲੀ ਕੁੱਤੇ ਜਿਹੜੇ ਉਹਨਾਂ ਦਾ, ਅਤੇ ਉਹ ਲਿਸਟ ਲੰਬੀ ਹੋ ਗਈ। ਮੈਂ ਫਿਰ ਪ੍ਰੋਗਰਾਮ ਬਣਾਇਆ ਕਿ ਇਕੱਲੇ ਇਕੱਲੇ ਜਿਹੜੇ ਗਾਂਢੀ ਜੋੜ ਹੈ ਨਾ, ਉਹਨਾਂ 'ਚ ਜਿਹੜੇ ਪਾਕਿਸਤਾਨ ਦੇ ਤਕਰੀਬਨ ਜਿਹੜੇ 31 ਇੰਚ ਕੁੱਤੇ ਹੈ, ਆਲ ਪਾਕਿਸਤਾਨ ਟੌਪ 10, ਉਹਨਾਂ ਦਾ ਇਕੱਲੇ ਇਕੱਲੇ ਦਾ ਪ੍ਰੋਗਰਾਮ ਲੈ ਆਵਾਂ, ਅਤੇ ਨਾਲ ਬਾ ਮੁਕਾਬਲਾ ਜਿਹੜੇ ਗਰੁੱਪ ਦੇ ਕੁੱਤੇ ਦੇ ਨਾਲ ਗਾਂਢੀ ਹੋਵੇ ਉਹਦੀ ਵੀ ਵਿੱਚ ਤਫਸੀਲ ਆ ਜਾਏ, ਤਾਂ ਕਿ ਬੇਲੀਆਂ ਨੂੰ ਅੱਛੀ ਇਨਫੋਰਮੇਸ਼ਨ ਮਿਲ ਸਕੇ, ਅੱਛਾ ਤਾਰਫ ਹੋ ਸਕੇ। ਇਸੇ ਤਰ੍ਹਾਂ ਅੱਜ ਜਿਹੜਾ ਪ੍ਰੋਗਰਾਮ ਲੈ ਕੇ ਆਇਆ, ਕੁੱਤੇ ਦਾ ਨਾਮ ਮਸਤੂ, ਆਲ ਪਾਕਿਸਤਾਨ ਟੌਪ 10 ਬੁੱਲੀ ਕੁੱਤਾ ਆਫ ਪਾਕਿਸਤਾਨ। ਬੇਲੀਓ ਕਿਆ ਬਾਤ ਹੈ, ਐਸਾ ਜਾਨਵਰ, ਇੱਕ ਮੈਚ ਲੜਿਆ, ਤਪਣੀਆਂ ਕਾਫੀ ਹੈ, ਇੱਕ ਮੈਚ ਲੜਿਆ, ਪਾਕ ਅਵਾਨ ਗਰੁੱਪ ਬਾ ਮੁਕਾਬਲਾ ਪਾਕ ਗੁਜਰ ਗਰੁੱਪ ਸਰਦਾਰ ਫਵਾਦ ਅਲੀ ਗੁਜਰ, ਪਾਕ ਅਵਾਨ ਗਰੁੱਪ ਦਾ ਅਤੇ ਪਾਕ ਗੁਜਰ ਗਰੁੱਪ ਦਾ ਮੈਚ ਸੀ, ਪਿੰਡ ਹੋਇਆ ਸੀ, ਪਿੰਡ ਗੁਜਰਾਂ ਹਾਫਜ਼ਾਬਾਦ। ਬਾ ਮੁਕਾਬਲਾ ਆਰਫ ਭਾਈ, ਰਈਸ ਆਜ਼ਮ, ਰਹੀਮ ਯਾਰ ਖਾਨ, ਉਹਨਾਂ ਦਾ ਕੁੱਤਾ ਸੀ ਬੋਕਸਰ। ਮਸਤੂ ਨੇ ਇੱਕ ਬਹੁਤ ਅੱਛਾ ਮੁਕਾਬਲਾ ਕਰਕੇ ਪੁਆਇੰਟ ਹਾਸਿਲ ਕੀਤਾ, ਜਿੱਤ ਹਾਸਿਲ ਕੀਤੀ, ਔਰ ਸਰਦਾਰ ਫਵਾਦ ਗੁਜਰ ਸਾਹਿਬ ਨੇ ਮਸਤੂ ਦੀ ਔਰ ਉਸਦੇ ਮਾਲਕ ਦੀ ਬੜੀ ਤਾਰੀਫ ਕੀਤੀ ਜੀ। ਉਹ ਸਰਦਾਰ ਫਵਾਦ ਗੁਜਰ ਬੇਸ਼ੱਕ ਸ਼ੌਕ ਸ਼ਿਕਾਰ 'ਚ ਮੁਖਾਲਫਤ ਹੋਵੇ, ਲੇਕਿਨ ਜਿਹਦੀ ਚੀਜ਼ ਚੰਗੀ ਹੈ ਉਹਨੂੰ ਚੰਗਾ ਹੀ ਕਹਿਣਾ ਚਾਹੀਦਾ। ਮਜ਼ਾ ਆ ਗਿਆ ਜੀ। ਬਿਲਿਓ ਬਾ ਮੁਕਾਬਲਾ ਆਰਫ ਭਾਈ ਔਫ ਰੇਂਜਾਰ ਖਾਨ, ਉਹਨਾਂ ਦਾ ਕੁੱਤਾ ਸੀ ਬੋਕਸਰ। ਕੋਈ 14-15-16 ਮਿੰਟਾਂ 'ਤੇ ਜਾ ਕੇ ਮਸਤੂ ਨੇ ਬੋਕਸਰ ਨੂੰ ਮਾਰਿਆ ਸੀ। ਸੱਜਣੋ ਤੋਂ ਬੇਲੀਓ, ਹੁਣ ਦੂਸਰਾ ਮੈਚ ਲੜੇਗਾ ਗਾਂਢੀ ਹੋ ਕੇ। ਚਾਸ ਆਉਂਦੀ ਹੈ ਕਿ ਗਰੁੱਪ ਦੇ ਲੀਡਰ ਜਿਨ੍ਹਾਂ ਦੇ ਕੋਲ ਬੜੇ ਬੜੇ ਅਹੁਦੇ ਹੋਣ, ਉਹ ਆਪਸ 'ਚ ਆਪਣੇ ਕੁੱਤੇ ਗਾਂਢੀ ਕਰਨ, ਫਿਰ ਹੀ ਮਜ਼ਾ ਆਉਂਦਾ। ਜਿਹੜਾ ਇਹ ਮਸਤੂ ਗਾਂਢੀ ਹੋਇਆ, ਚੌਧਰੀ ਸ਼ਕੀਲ ਆਫ ਰਾਕਾ ਮਹਿਰਾ ਵਾਲਾ, ਬਾ ਮੁਕਾਬਲਾ ਸਦਰ ਪਾਕ ਨੈਸ਼ਨਲ ਪਟਵਾਰ ਫਰੈਂਡ ਗਰੁੱਪ ਰਾਜਾ ਅਮਜਦ ਜ਼ਰਜਾਨਾ ਆਫ ਗੰਡਾਰੀ। ਕਿਆ ਬਾਤ ਹੈ, ਪਾਕ ਅਵਾਨ ਗਰੁੱਪ ਦੇ ਸੀਨੀਅਰ ਸਰਪ੍ਰਸਤ ਵਾਲਾ, ਬਾ ਮੁਕਾਬਲਾ ਪਾਕ ਨੈਸ਼ਨਲ ਪਟਵਾਰ ਫਰੈਂਡ ਗਰੁੱਪ ਦੇ ਸਦਰ। ਮਜ਼ਾ ਨਹੀਂ ਆ ਗਿਆ, ਬਹੁਤ ਬੜੇ ਦੋ ਨਾਂ, ਬਹੁਤ ਬੜਾ ਸ਼ੌਕ ਸ਼ਿਕਾਰ, ਪਾਕਿਸਤਾਨ 'ਚ ਇਸ ਮੈਚ ਦੇ ਬੜੇ ਰੌਲੇ ਜੀ। ਉਹ ਰਾਜਾ ਅੰਜਮ ਨਵਾਜ਼ ਕਿਆਨੀ ਜੀ, ਉਹ ਅਮਜਦ ਜ਼ਰਜਾਨਾ ਆਫ ਗੜਾਰੀ, ਮਜ਼ਾ ਆ ਗਿਆ। ਬਿਲਿਓ ਰਾਜਾ ਅਮਜਦ ਜ਼ਰਜਾਨਾ ਸਾਹਿਬ ਦਾ ਕੁੱਤਾ ਸ਼ੇਰੂ, ਉਹਦੇ ਨਾਲ ਇਹ ਮਸਤੂ ਗਾਂਢੀ ਹੋਇਆ। 29 ਦਸੰਬਰ ਵਰਲਡ ਕੱਪ ਮੈਚ, ਬਿਲਿਓ ਫਿਰ ਨਾ ਕਹਿਣਾ ਦੱਸਿਆ ਨਹੀਂ ਸੀ। 29/12/2024 ਆਓ, ਮਜ਼ਾ ਆਏਗਾ, ਇੱਕ ਬਹੁਤ ਬੜਾ ਆਲ ਪਾਕਿਸਤਾਨ ਚੈਲੇਂਜ ਵਰਲਡ ਕੱਪ ਮੈਚ ਬੇਲੀਆਂ ਨੂੰ ਦੇਖਣ ਨੂੰ ਮਿਲੇਗਾ। ਚਾਸ ਆਸੀ ਅੱਗੇ ਨਾਲੋਂ ਵਾਧਾ ਸੀ। ਮੇਰੀ ਬੇਲੀ ਮਸਤੂ ਦੀ ਵੀਡੀਓ ਦੇਖੋ, ਤੁਹਾਨੂੰ ਆ ਕੇ ਇਹਦੀ ਬਲੱਡ ਲਾਈਨ ਦੱਸਾਂਗਾ, ਅਤੇ ਤੁਸੀਂ ਕਹੋਗੇ ਹਾਂ ਵਾਕਿਆ ਹੀ ਬਈ ਜਾਨਵਰ
ਸਾਰੇ ਹੀ ਰੱਖਦੇ ਹੈ ਪਸੰਦ ਆਪਣੀ ਆਪਣੀ, ਲੇਕਿਨ ਉਹ ਜਾਨਵਰ ਜਿਹੜਾ ਸਾਰਿਆਂ ਦੀ ਪਸੰਦ ਹੋਵੇ ਚੱਸ ਉਹਦੀ ਆਉਂਦੀ ਹੈ। ਜੀਓ ਚੌਧਰੀ ਸ਼ਕੀਲ ਆਫ ਰਾਕਾ ਮਹਿਰਾ ਸੀਨੀਅਰ ਸਰਪ੍ਰਸਤ ਆਲਾ ਪਾਕ ਆਵਾਨ ਗਰੁੱਪ, ਆਓ ਦੇਖੋ ਮਸਤੂ ਦੀ ਵੀਡੀਓ। ਦਵਾਈ ਗੱਲ ਨਾ ਭਾਈ, ਇਹ ਦਵਾਈ ਅਜੇ ਜਦ ਬਾਕੀ ਪਾਏ ਹਾਲ ਜੇ ਵਿੱਚੋਂ ਟੂਬ ਵਿੱਚ ਕੱਢ ਕੇ ਰਾਤ ਆਟੂ ਜੇ ਟੂਬ ਫਿਰ ਪਾਸ ਸੂਰੀ ਨਾ ਤਾਂ ਨਹੀਂ ਮਿਕਸ ਕਰ ਗਿਆ ਕੱਟੀ ਕੀਤੀ ਪਾਊਡਰ ਤੇ ਟੂਬ ਦੋਵੇਂ ਤੇ ਆ ਕੇ ਫਿਰ ਆਟ ਕੇ ਇਸ ਪਾਸ ਆਟ ਨਾ ਕਰ ਨਾ ਬੇਲੀਓ। ਸੱਜਣੋ ਮੇਰੇ ਵੀਰ, ਆਲ ਪਾਕਿਸਤਾਨ ਟੌਪ 10 ਕੁੱਤਾ ਮਸਤੂ। ਪਾਕਿਸਤਾਨ 'ਚ ਜਿਹੜੇ 10 ਕੁੱਤੇ ਤਕਰੀਬਨ 31 ਇੰਚ, ਉਹਨਾਂ 'ਚ ਇੱਕ ਮਸਤੂ। ਆਲ ਪਾਕਿਸਤਾਨ ਟੌਪ 10 ਪ੍ਰੋਗਰਾਮ ਪੇਸ਼ ਕਰ ਰਿਹਾ ਬੇਲੀਓ, ਮਸਤੂ ਦੀ ਬਲੱਡ ਲੈਨ। ਬੇਲੀਓ ਬਾਪ ਸਾਈਡ ਬਹੁਤ ਮੁਹਤਰਮ ਸਾਡੇ ਸ਼ਿਕਾਰੀ ਵੀਰ ਰਾਜਾ ਸਾਕਬ ਆਫ ਰਾਜਣ, ਕਿਆ ਬਾਤ ਹੈ ਜੀ, ਪਾਕਿ ਤਾਤ ਗਰੁੱਪ ਸਰਦਾਰ ਇਮਰਾਨ ਖਾਨ ਰਿਆਜ਼ ਖਾਨ ਬਾਲੜਾ ਸਾਹਿਬ ਦੇ ਜਾਨ ਨਸ਼ੀਨ ਰਾਜਾ ਸਾਕਬ ਆਫ ਰਾਜਣ, ਉਹਨਾਂ ਦਾ ਕੁੱਤਾ ਬੌਂਗਾ, ਬੌਂਗੇ ਦਾ ਬੱਚਾ ਮਸਤੂ, ਮਸਤੂ ਦੇ ਮਾਲਕ ਚੌਧਰੀ ਸ਼ਕੀਲ ਆਫ ਰਾਕਾ ਮਹਿਰਾ। ਕਿਆ ਬਾਤ ਹੈ ਜੀ, ਬੇਲੀਓ ਬਲੱਡ ਲੈਨ ਮੇਰੇ ਬੇਲੀਆਂ ਨੂੰ ਸੁਣ ਕੇ ਦਿਲ ਖੁਸ਼ ਹੋਇਆ ਹੋਏਗਾ। ਚਾਸੀ ਫਿਰ ਆਉਂਦੀ ਹੈ ਕਿ ਬਲੱਡ ਲੈਨ ਪਾਵਰ ਔਰ ਪ੍ਰੈਕਟਿਸ ਅਤੇ ਮੂੰਹ ਰੱਖਣੇ ਪੱਕੇ ਬੜੇ ਜ਼ਰੂਰੀ ਹੈ। ਜਿਸ ਭਾਈ ਦੇ ਜਾਨਵਰ ਦੇ ਮੂੰਹ 'ਚ ਸਖਤੀ ਜ਼ਿਆਦਾ ਹੋਏਗੀ ਉਹ ਮੁਕਾਬਲਾ ਜਲਦੀ ਵਿਨ ਕਰੇਗਾ। ਬੈਸਟ ਆਫ ਲੱਕ ਸ਼ੌਕ ਸ਼ਿਕਾਰ ਆਲ ਪਾਕਿਸਤਾਨ ਪਾਕ ਆਵਾਨ ਗਰੁੱਪ, ਬਾ ਮੁਕਾਬਲਾ ਆਲ ਪਾਕਿਸਤਾਨ ਨੈਸ਼ਨਲ ਪਟਵਾਰ ਫਰੈਂਡ ਗਰੁੱਪ। ਪਾਕ ਆਵਾਨ ਗਰੁੱਪ ਦੇ ਸਦਰ ਮਲਿਕ ਆਸ਼ਕ ਆਵਾਨ ਰਈਸ ਆਜ਼ਮ ਪਤੋਕੀ, ਬਾਨੀ ਗਰੁੱਪ ਮੀਆਂ ਸਾਜਦ ਰਾਈ ਰਈਸ ਆਜ਼ਮ ਦੁਨੀਆਪੁਰ। ਤੁਹਾਡੀਆਂ ਬਹਾਦਰੀਆਂ ਮੇਰੇ ਵੀਰਾਂ ਦੀਆਂ, ਕਿ ਗਾਂਢੀ ਜੋੜ 8 ਜੋੜ ਗਾਂਢੀ ਹੋ ਗਏ, ਕਿਆ ਬਾਤ ਹੈ ਜੀ। ਬਾ ਮੁਕਾਬਲਾ ਸਦਰ ਰਾਜਾ ਅਮਜਦ ਜ਼ਰਜਾਨਾ ਆਫ ਗਡਾਰੀ, ਸਰਪ੍ਰਸਤ ਆਲਾ ਰਾਜਾ ਅੰਜਮ ਨਵਾਜ਼ ਕਿਆਨੀ ਆਲ ਵਰਲਡ ਸਾਲਸ, ਤਹਿਸੀਲ ਜ਼ਿਲ੍ਹਾ ਰਾਵਲਪਿੰਡੀ, ਜੀਓ ਗੁਜਰ ਖਾਨ ਦਾ ਸ਼ਹਿਜ਼ਾਦਾ ਅੰਜਮ ਨਵਾਜ਼ ਕਿਆਨੀ ਪਿੰਡ ਬਾਲਾ। ਬੇਲੀਓ ਬਹੁਤ ਬੜਾ ਗਾਂਢੀ ਜੋੜ, ਸਾਰੇ ਬੇਲੀਆਂ ਨੂੰ ਦਾਵਤ ਹੈ, ਆਓ ਦੇਖੋ ਮਸਤੂ ਬਾ ਮੁਕਾਬਲਾ ਸ਼ੇਰੂ, ਵੈਲਕਮ।